ਵੀ ਬਣੇ ਕਿਤਨੇ ਮੌਕੇ ਜੇ ਤੈਥੋਂ ਰੁਸਣਾ ਹੁੰਦਾ, ਤੈਥੋਂ ਲੜ ਛੁਡਵਾ ਨਾ ਲਈਆਂ। ਤੈਥੋਂ ਫੁੱਟ ਕੇ ਕਮਲਿਆਂ ਨੇ ਵਸਕਦੇ, ਮੈਂ ਜ਼ੈਨ ਨਿਭਾ ਨਾ ਲਈਆਂ। ਮੈਥੋਂ ਚੰਦੇ ਬਾਤ ਜੁਦਾਈਆਂ ਦੇ, ਚੁੱਪ ਕਰਕੇ ਚਾਹ ਨਾ ਲਈਆਂ। ਤੇਰੇ ਵਰਗਾ ਕੋਈ ਕਾਇਨਾਤ ਦਿਸਦਾ, ਮੈਂ ਸੱਜਣ ਬਣਾ ਨਾ ਲਈਆਂ। ਬਈ ਇਹ ਅਪਾਰ ਮੁਲਾਜ਼ੇ ਵਸੋਵਾ ਪਏ, ਤੇ ਸਾਡੇ ਚੇਤੇ ਨਾ ਭੁੱਲਿਆ ਏ। ਨਹੀਂ ਨਿਤ ਨਿਤ ਆਵਣ ਜਾਵਣ ਹੁੰਦੇ, ਖਤ ਖੈਰ ਦਾ ਲਿਖੀ ਰੱਖਿਆ ਏ। ਭੀੜ ਪਵੇ ਜੇ ਗੱਲ ਦੀ ਜਨਾਬ ਨੂੰ, ਉਹ ਬਹੁ ਦੇਰ ਤਾਈਂ ਨਾ ਸੁਚਿਆ ਏ। ਉਲਵਾਦ ਦੇ ਪਾਸੇ ਮੂੰਹ ਕਰਕੇ ਠੱਡਾ ਸਾਹ ਇੱਕ ਚਾ ਭਰਿਆ ਏ। ਬਈ ਸਾਡੀ ਗਮੀ ਸੁਣ ਕੇ ਉਹਨਾਂ ਖੁਸ਼ੀ ਰੱਖ ਲਈ। ਸਾਡੀ ਸੰਗਤ ਦੇ ਚੰਗੇ ਮੁੱਲ ਹੋ ਗਏ। ਸ਼ੋਦੀ ਹਸਰਤ ਕਬਰ ਚ ਡਾਈ ਮਾਰੇ, ਕਹਿੰਦੇ ਦਿਲ ਦੇ ਮਕਸਦ ਗੁੱਲ ਹੋ ਗਏ। ਤੇ ਲਾ ਵਾਰਿਸ ਮਈਤ ਤੇ ਪੱਥਰ ਸਟੀ ਗਏ। ਉਹ ਤਾਂ ਕਹਿੰਦੀ